ਇੰਨੀ ਬੁਰੀ ਹਾਲਤ ਕਰਤੀ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਕਿੱਦਾਂ ਦਾ ਫੀਲ ਹੋ ਰਿਹਾ? ਵਧੀਆ। हमको जो बहुत दिक्कत हो रहा है। ਲਾ ਦੀ ਆ ਇੱਥੇ ਅਸੀਂ ਬਹੁਤ ਸਾਰੀ ਸਨੋ ਇਕੱਠੀ ਹੋਈ ਆ, ਬਹੁਤ ਜ਼ਿਆਦਾ ਪੈ ਗਈ ਆ। ਸੌਰੀ ਮੇਰੇ ਹੱਥਾਂ ਵੱਲ ਦੇਖੋ, ਇਹ ਮੈਂ ਸੌਕਸ ਪਾਈ ਆ। ਹੁਣ ਕਿਸੇ ਨੇ ਮੈਨੂੰ ਕੁਝ ਕਹਿਣਾ ਨਹੀਂ, ਠੀਕ ਆ? ਮਿਹਨਤ ਨਹੀਂ ਕਰਨਾ, ਇਹ ਕੰਮ ਆਉਂਦੀ ਜਦੋਂ ਤੁਹਾਨੂੰ ਗਲਵਜ਼ ਤੁਹਾਡੇ ਨਾਲ ਲੱਭਣ, ਤੁਸੀਂ ਇੱਦਾਂ ਸੌਕਸ ਪਾ ਸਕਦੇ ਹੋ। ਤੇ ਹਰਮਨ ਵੀ ਸਨੋਕਿੰਗ ਕਰ ਰਿਹਾ, ਬਹੁਤ ਹੀ ਜ਼ਿਆਦਾ ਸਨੋ ਪੈ ਰਹੀ ਆ, ਦੱਸ ਨਹੀਂ ਸਕਦੇ। ਇੰਨੀ ਜ਼ਿਆਦਾ ਕਿ ਬਾਹਰ ਖੜੇ ਹੋਣਾ ਤਾਂ ਮਜ਼ਾ ਆ ਰਿਹਾ ਵੈਸੇ, ਪਰ ਇਹ ਸਾਨੂੰ ਸਟਕ ਕਰ ਸਕਦਾ। ਸੋ ਅਸੀਂ ਦੇਖ ਸਕਦੇ ਹਾਂ। ਕਿੱਦਾਂ ਦਾ ਫੀਲ ਹੋ ਰਿਹਾ? ਵਧੀਆ ਲੱਗ ਰਿਹਾ। ਕਿੰਨੀ ਸਨੋ ਪੈ ਗਈ ਆ। ਹੁਣ ਅਸੀਂ ਸੌਲਟ ਇੱਦਾਂ ਸੁੱਟ ਦਿਆ ਕਰੋ ਜਿੱਥੇ ਤੁਸੀਂ ਤੋਲਣਾ ਆ, ਵੀ ਐਵੇਂ ਸਲਿੱਪ ਹੋ ਜੂਗੇ। ਤੋ ਹੁਣ ਟਾਈਮ ਆ ਹਰਮਨ ਦੀ ਗੱਡੀ ਕਲੀਨ ਕਰਨ ਦਾ। ਗੱਡੀ ਤੇ ਪੈ ਜ਼ਰੂਰ ਜਾਣੀ ਆ ਦੁਬਾਰਾ, ਪਰ ਜ਼ਿਆਦਾ ਨਾ ਜੰਮੇ, ਇਸ ਲਈ ਅਸੀਂ ਸਾਫ਼ ਕਰ ਦਿੰਦੇ ਪਹਿਲੀ। कनाडा में रहना इजी नहीं है, इजी है, बस की बात नहीं है। इजी है। ये तो मैं स्ट्रॉन्ग हूँ, मैं रह लेती हूँ, मुझे ठंड पसंद है। सब तो स्पेशल तो मम्मी साडे व्लॉग ਦੀ ਬਹੁਤ ਵੇਟ ਕਰਦੇ। ਮੰਮੀ ਪੁੱਛਦੇ ਹੁੰਦੇ ਕਿ ਤੁਸੀਂ ਵਲੌਗ ਕਿਉਂ ਨਹੀਂ ਬਣਾਉਂਦੇ। ਮੈਂ ਮੰਮਾ ਦੱਸੇ ਅਸੀਂ ਤਾਂ ਕਿੰਨੇ ਬਿਜ਼ੀ ਆ, ਹੈ ਨਾ, ਸਾਡੇ ਤੋਂ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ, ਅਸੀਂ ਮਿਲਦੇ ਹੀ ਨਹੀਂ। ਤੁਸੀਂ ਕੀ ਕਹਿਣਾ ਚਾਹੁੰਦੇ ਆ ਇਸ ਗੱਲ ਤੇ? ਕਿਉਂ ਨਹੀਂ ਕਹਿਣਾ ਚਾਹੁੰਦੇ? ਕੁਛ ਤਾਂ ਕਹਿ ਦਿਓ। मैं कहना चाहूँगा ਹਾਂ, वाहिगुरू जी का खालसा ਵਾਹਿਗੁਰੂ ਜੀ ਕੀ वाहिगुरू जी ਫਤਿਹ। की फतेह। ਵੈਰੀ ਨਾਈਸ। जे किसी ने स्नो ਲੈਣੀ ਆ ਤਾਂ ਅਸੀਂ $1000 ਪਰ kg ਨੋ ਸੌਰੀ, ਇੱਥੇ ਕੈਨੇਡਾ ਦੇ ਵਿੱਚ ਤਾਂ ਮੈਨੂੰ ਲੱਗਦਾ ਸਾਰਿਆਂ ਕੋਲ ਸਨੋ ਆ, ਸਾਰਿਆਂ ਕੋਲ ਸਾਰੇ ਦੇ ਘਰਾਂ ਕੋਲ ਸਨੋ। ਇੰਡੀਆ ਭੇਜਦੇ ਆ, ਇੰਡੀਆ ਤੱਕ ਜਾਂਦੇ ਜਾਂਦੇ ਮੈਲਟ ਹੋ ਜਾਣੀ ਆ। ਪਾਣੀ ਪਹੁੰਚਦਾ, ਐਟਲੀਸਟ ਪਾਣੀ ਤਾਂ ਪਹੁੰਚੂਗਾ। ਜੇ ਤੁਹਾਨੂੰ ਸਨੋ ਵਾਟਰ ਚਾਹੀਦਾ, ਮੇਰਾ ਤਾਂ ਕਿਸਕੀਆਂ ਪਈਆਂ ਸਨੋ ਵਾਟਰ। ਜੇ ਤੁਹਾਨੂੰ ਸਨੋ ਵਾਟਰ ਚਾਹੀਦਾ ਹੈ ਨਾ, ਅਸੀਂ ਪਾਣੀ ਭੇਜ ਸਕਦੇ ਆ ਤੁਹਾਨੂੰ। ਇਹ ਟਾਈਮ ਹੈਗਾ ਹੁਣ ਮੇਰਾ ਕਿ ਮੈਂ ਸਾਫ਼ ਕਰਨੀ ਸਨੋ। ਮੈਂ ਤੁਹਾਨੂੰ ਦੱਸੂਗੀ ਟੈਕਨੀਕ ਤੇ ਸਨੋ ਕਿੱਦਾਂ ਸਾਫ਼ ਕਰਨੀ ਆ। ਅੱਛਾ, ਓਏ ਹੋਏ ਹੋਏ, ਆਪ ਹੀ ਤਿਲਕਦੀ ਫਿਰਦੀ ਆ, आप ही तिलकती फिरती है। नहीं मैं बीबी जी आपको काम नहीं आता, हम आपको दिहाड़ी नहीं देंगे। पैसा मांगने में आप बड़े प्रो हो के मेरे को $2000 चाहिए 1 घंटे का साफ करने का स्नो, क्योंकि मैं स्पेशलिस्ट आई स्नो रिमूवल, करके मैंने पैसे भी जाना चाहिए, मेरा पे रेट हाई होना चाहिए। तो काम कीजिए बीबी जी, ऐसे खड़ के बातें नहीं करने का। ਸਾਰਿਆਂ ਨੂੰ ਇਹ ਦੱਸ ਦਿਓ, ਕਾਫੀ ਜਣਿਆਂ ਨੇ ਸਾਨੂੰ ਇਹ ਪੁੱਛਿਆ ਸੀਗਾ ਕਿ ਤੁਸੀਂ ਵੀਡੀਓ ਕਿਉਂ ਨਹੀਂ ਬਣਾਉਂਦੇ। ਮੈਂ ਇਹ ਕਹੂੰਗੀ, ਵੀਡੀਓ ਅਸੀਂ ਮਤਲਬ ਬਣਾਉਂਦੇ ਹੁੰਦੇ ਸੀ, ਪਰ ਟਾਈਮ ਹੀ ਨਹੀਂ ਹੈਗਾ, ਇੱਥੇ ਟਾਈਮ ਹੀ ਨਹੀਂ ਲੱਗਦਾ, ਹੈ ਨਾ, ਸਾਰੇ ਬਿਜ਼ੀ ਹੋ ਜਾਂਦੇ। स्नो बड़ी साफ करनी पड़ती। ਉਸ ਤੋਂ ਬਾਅਦ ਮੈਂ ਇਹ ਦੱਸੂਗੀ, ਸਾਡਾ ਟੈਂਪਰੇਰੀ ਬੰਦ ਕੀਤਾ ਸੀ ਅਕਾਊਂਟ ਇੰਸਟਾ ਦਾ, ਉਹ ਪਰਮਾਨੈਂਟ ਹੋ ਗਿਆ। ਚਲੋ ਜੀ, ਸਤਿ ਸ੍ਰੀ ਅਕਾਲ। ਸੋ ਇਟਸ ਓਕੇ, ਕੋਈ ਨਹੀਂ, ਅਸੀਂ ਜੇ ਸਾਡੇ ਤੋਂ ਟਾਈਮ ਲੱਗਾ ਅਸੀਂ YouTube ਤੇ ਵਲੌਗ ਆਵਾਂਗੇ, ਬਣਾਵਾਂਗੇ। ਕਿੱਦਾਂ ਦਾ ਫੀਲ ਹੋ ਰਿਹਾ ਵੈਸੇ ਤੁਹਾਨੂੰ ਅੱਜ? देखिए, हमको जो बहुत दिक्कत से गुजरना पड़ रहा है, हमको जो बहुत दिक्कत हो रहा है, मेरा नाक चो रहा है, गले में ठंडी हवा जा रही है। हमारे जो जीजा साहिब है वो स्नो साफ कर रहे हैं, बहुत बुरा लग रहा है। अगर उनसे इतना काम करवाना हमें बहुत बुरा लगता है। हमारी जो जीजी है, दीदी जिसको बोलते हैं, वो जो है बहुत कामचोर है। अगर दीदी इतनी कामचोर लगती है तो आप शादी क्यों नहीं कर लेते फिर? देखिए, शादी वाला जो स्टेप है वो बहुत मुश्किल है, हमें मुश्किल से गुजरना पड़ रहा है। ऑलरेडी आप मुश्किल से गुजर रहे हैं। अभी हमारी जो स्टडी चल रही है, वो जो स्टडी हमारी ख़त्म होगी तो हम वर्क परमिट पे आएगा, तो फिर वर्क तोड़ दिया उन्होंने। ਹੁਣ ਫੇਰ ਸਾਰੇ ਜਣੇ ਚਲੇ ਗਏ, ਮੈਨੂੰ ਵੀ ਨਹੀਂ ਸਮਝ ਲੱਗਦੀ। ਆ ਜਾਓ।
ਸਾਡਾ ਹੋ ਗਿਆ ਡਨ। ਤੁਸੀਂ ਜੇ ਤੁਹਾਡੇ ਤੋਂ ਨਹੀਂ ਗਲਵਜ਼ ਹੈਗੇ ਤੁਸੀਂ ਆ ਇਦਾਂ ਸੌਕਸ ਪਾ ਸਕਦੇ, ਠੀਕ ਆ। ਠੀਕ ਆ, ਇਹ ਮੇਰਾ ਨਿਊ ਆਈਡੀਆ। ਭਾਜੀ ਉਹ ਫੜਾਓ ਇੱਥੇ। ਭਾਜੀ ਭਾਜੀ ਉਹ ਦਿਓ। ਮੈਂ ਹੁਣ ਸਨੋਮੈਨ ਕਿਦਾਂ ਬਣਾਵਾਂ? ਹਮੋ ਆ ਦੇਖ ਪੰਠਾਲ ਤਾਂ ਸਹੀ, ਪੰਠਾਲ। ਜੰਪ ਕਰ ਹੁਣ ਜੰਪ। ਇਹ ਮੇਰੇ ਹੱਥ ਦੇਖੋ, ਐਦਾਂ ਇਹ ਵਾਲੀ ਮਿਸਟੇਕ, ਇਹ ਵਾਲੀ ਗਲਤੀ ਕਦੀ ਕਿਸੇ ਨੇ ਨਹੀਂ ਕਰਨੀ ਆਪਣੇ ਭੈਣ ਭਰਾ ਨਾਲ। ਇਹ ਬੇਵਕੂਫ ਆ, ਪੁੱਠੇ ਕੰਮ ਕਰਦਾ। ਰਹਿਣ ਪਿੱਛੇ ਵੀ ਪੈ ਗਈ ਇਹ ਧੋਣ ਤੇ। ਮੈਂ ਤਾਂ ਹੀ ਕਹਿੰਦੀ ਮੇਰੇ ਬਹੁਤ ਜ਼ਿਆਦਾ ਪਾਤੀ ਪਾਗਲ ਨੇ। ਤੂੰ ਮੇਰੇ ਕੱਪੜੇ ਹੀ ਪਾਹੋ ਕਰਤੇ ਸਾਰੇ। ਤੁਸੀਂ ਵੀ ਉਹਨੂੰ ਆਈਡੀਆ ਦਿੱਤਾ ਹੋਣਾ ਪੱਕਾ। ਜੈਕਟ ਲਾ ਝਾੜ ਦੇ। ਰੁਕੋ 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 ਰੁਕੋ। ਹਾਂ ਚਲੋ ਵੇ ਸਨੋਮੈਨ ਵਾਲਾ ਤੁਸੀਂ ਕੈਨਸਲ ਕਰਾਤਾ, ਸਾਰਾ ਕੰਮ ਕੈਨਸਲ ਕਰਾਤਾ। ਇੰਨੀ ਬੁਰੀ ਹਾਲਤ ਕਰਤੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਂ ਕਿੰਨੀ ਜ਼ਿਆਦਾ ਮੈਂ ਭੇਜੀ ਸੋਚ। ਇਹ ਪਾ ਕਿਸੇ ਦਾ ਪਤਾ ਇਦਾਂ ਦਾ ਨਹੀਂ ਹੋਣਾ ਚਾਹੀਦਾ, ਬੇਵਕੂਫ। ਅਸੀਂ ਹੁਣ ਵਾਪਸ ਆ ਗਏ ਆ, ਬਾਹਰ ਬਹੁਤ ਬੁਰੇ ਹਾਲ ਹੋ ਗਏ ਸਾਡੇ। ਅਸੀਂ ਹੁਣ ਕਰਾਂਗੇ ਚੇਂਜ ਕਿਉਂਕਿ ਸਾਰੇ ਕੱਪੜੇ ਗਿੱਲੇ ਹੋ ਚੁੱਕੇ ਆ। ਇਹਨੇ ਸਾਡਾ ਸਾਰਾ ਪਲਾਨ ਚੌਪੜ ਕੀਤਾ ਆ ਇਸ ਮੁੰਡੇ ਨੇ। ਇਹਨੂੰ ਕੋਈ ਵੀ ਕਿਸੇ ਵੀ ਫੰਕਸ਼ਨ ਤੇ ਇਨਵਾਈਟ ਨਾ ਕਰਿਓ। ਸੋ ਅਸੀਂ ਹੁਣ ਆਪਣਾ ਕਰਾਂਗੇ ਡਿਨਰ ਐਂਡ ਦੈਨ ਅਸੀਂ ਕਰਾਂਗੇ ਰੈਸਟ ਐਂਡ ਬਾਏ ਬਾਏ। ਅੱਜ ਦਾ ਬਲੌਗ ਇੱਥੇ ਖਤਮ।